देखते बाद थोड़ा स्वागत है और विचार वटांदरा कर रहे हैं। जिहड़ी रैली हुई है पंजाब दे विच प्रधानमंत्री नरेंद्र मोदी की, और रैली दे विच दो चार मैं तुहानू समरियां दस दवां जो कि इस रैली दे विच रहा। जिहड़ा MSP का प्राइस 200 रुपए प्रति क्विंटल वधाया गया झोने की फसल का, उन्होंने लैके अज प्रधानमंत्री मोदी ते श्रोमणी अकाली दल यानी कि BJP और श्रोमणी अकाली दल दोनों भाईवाला ने अज एक रैली की, बहुत वड्डी रैली। रैली की तस्वीरां मैं तुहानू दिखाना चाहवांगा, नाल नाल जिहड़ी रैली हुई। और रैली दे विच पहलां प्रधानमंत्री मोदी को सन्मानित किया जाता, स्टेज के उपर सरोपा भेट किया जाता, किरपान भेट की जाती है, तो नाल पग भी पहनाई जाती है। जब पग पहनाई जाती है तो 10 सैकेंड या 15 सैकेंड ही वो पग पहनते हैं और उतार देंगे ने, जिसनों लैके उत्थे मौजूद जिहड़े साडे किसान भरा ने उन्होंने ठेस पहुँचती है और उन्होंने भी प्रतिक्रिया सामने आती है। लेकिन यह न्यूज़ कोई भी मीडिया हाउस नहीं चलाऊँगा क्योंकि वो मोड़ देंगे ने कि अज रैली हुई, बहुत वड्डी रैली हुई। रैली के इकट्ठ होया ठाठा मारदा इकट्ठ उत्थे मौजूद सीगा और हर किसी ने शमूलियत की। मनोहर लाल खट्टर उत्थे पहुँचे सीगे, CM जिहड़े हरियाणा दे ने, लेकिन चंडीगढ़ दे मुतलक कोई गल नहीं हुई, ना गल हुई पाणियां दे मुद्दे ते। स्टेज दे उत्ते जो होनी चाहीदी सीगी कि यह सियासी स्टंट मणिया जाए, कि इहना जिहड़े साडे देश दे अन्नदाता ने उहनां दे नाल इक वड्डा मजाक समझा जाए। मैं तस्वीरां वी तुहानू जरूर दिखाना चाहवांगा जिहड़ी रैली दे विच होईआं, और जिहड़े ऐलान वी अज प्रधानमंत्री मोदी वल्लों कीते गए उह वी असीं तुहानू दिखाया। तो मैं चाहवांगा टैक्नीकल टीम नूं कि उह जरूर दिखाउण, उह जिहड़ी तस्वीरां साडे कोल हैगीआं जरूर दिखाउण। और किते ना किते इक तस्वीर होर वी सोशल मीडिया ते वायरल हो रही है कि जिहड़ा गंद वी उत्थे मचिआ है, तो यह गंद तुसीं वेख सकदे हो। और लंगर उत्थे छकाया गया सीगा संगत नूं, लेकिन लंगर वी कूड़ेदान दे विच मिलिया है, उत्थे रुलदा होया लंगर भी नज़र आया, ते जिहड़े झंडे ने वह भी रुड़दे हुए उत्थे नज़र आए रैली दे विच। और उस तो बाद जिहड़ी रैली दे विच मौजूद किसान सीगे, जिहड़े मौजूद लोग सीगे, उन्हां नूं भी इस गल तो काफ़ी परेशानी हुई। हुण कॉल्स आनियां शुरू हो रही हैं, तुसीं भी मैनूं कॉल कर सकते हो हेठ लिखे नंबर दे उत्ते और अपनी गल मेरे नाल साझा कर सकते हो। हरभजन सिंह जी, सति श्री अकाल, वेलकम टू अज दा मुद्दा। ਸਤਿ ਸ਼੍ਰੀ ਅਕਾਲ ਹਰਪ੍ਰੀਤ ਸਿੰਘ। ਥੋੜ੍ਹੀ ਅਸੀਂ ਅਪਸੈਟ ਵੀ ਹਾਂ ਕਿ ਸਾਡੇ ਮੁਲਕ ਦੀ ਟੀਮ ਜਿਹੜੀ ਅੱਜ ਹਾਰ ਗਈ, ਇੰਗਲੈਂਡ ਦੀ ਫੁੱਟਬਾਲ ਦੀ ਟੀਮ ਨਾ ਅੱਜ ਲੌਸ ਕਰ ਗਈ, ਅਤੇ ਥੋੜ੍ਹੀ ਜਿਹਾ ਸਾਨੂੰ ਪਰੇਸ਼ਾਨੀ ਵੀ ਹੈਗੀ ਆ। ਵਫਾਦਾਰੀ ਜ਼ਰੂਰੀ ਹੈ, ਔਰ ਕਈ ਲੋਕ ਤਾਂ ਦੇਸ਼ ਮੁਲਕ ਦੇ ਵਿੱਚ ਰਹਿ ਕੇ ਆਪਣੇ ਮੁਲਕ ਦੇ ਜਜ਼ਬਾਤਾਂ ਨੂੰ, ਆਪਣੇ ਮੁਲਕ ਦੇ ਰਹਿੰਦੇ ਹੋਏ ਲੋਕਾਂ ਨੂੰ, ਮੁਲਕ ਦੇ ਵਿੱਚ ਵਸਦੇ ਵਸਨੀਕਾਂ ਨੂੰ ਨਹੀਂ ਸਮਝ ਪਾਉਂਦੇ। ਜਿਸ ਮੁਲਕ ਚ ਰਹੀਏ ਨਾ, ਉਸ ਮੁਲਕ ਦਾ ਜਿੱਥੇ ਰੋਟੀ ਖਾਈਏ ਨਾ, ਉਹਦਾ ਸ਼ੁਕਰੀਆ ਅਦਾ ਜ਼ਰੂਰ ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਮੈਂ ਸਹਿਮਤ ਹਾਂ ਇਸ ਗੱਲ ਤੋਂ ਭਾਈ ਜੀ। ਅੱਛਾ ਕਰੋ ਨਹੀਂ ਬੇ, ਦੇਖੋ ਮੈਂ ਬਾਹਲਾ ਨਹੀਂ ਸੁਣ ਸਕਿਆ ਹਰਪ੍ਰੀਤ ਸਿੰਘ, ਆਮ ਸੋਰੀ ਹਾਂ, ਪਰ ਜੋ ਤੁਸੀਂ ਜੋ ਪਿਕਚਰਾਂ ਦਿਖਾਈਆਂ ਥੋੜ੍ਹੀ ਸੁਣਿਆ ਸੀਗਾ। ਪਹਿਲੀ ਤਾਂ ਗੱਲ ਤਾਂ ਮੈਂ ਮੋਦੀ ਸਾਹਿਬ ਦੀ ਉਹਨਾਂ ਨੇ ਜਿਹੜੀ ਪਗੜੀ ਰੱਖੀ ਸੀਗੀ, ਕਹਿੰਦੇ ਅਗਰ ਉਹਨੂੰ ਇੱਜ਼ਤ ਮਾਨ ਦਿੱਤਾ ਗਿਆ ਸੀਗਾ ਤਾਂ ਉਹਨੂੰ ਘੱਟੋ ਘੱਟ ਸਪੀਚ ਦੇ ਤੌਰ ਤੇ ਤਾਂ ਰੱਖਣਾ ਚਾਹੀਦਾ, ਜਿੰਨੇ ਕੋਲ ਸਪੀਚ ਕੀਤੀ ਆ ਉਹੀ ਮੈਂ ਚਾਹੁੰਦਾ ਉਹਨੂੰ ਪਗੜੀ ਰੱਖਣੀ ਚਾਹੀਦੀ ਸੀ। ਕਹਿ ਸਕਦੇ ਹੋ ਕਿ ਜਿਹੜੀ ਉਹਨਾਂ ਨੇ ਆਪਣੀ ਸਪੀਚ ਕਹੀ ਸੀ ਉਹਦੇ ਵਿੱਚ ਉਹ ਰੱਖ ਸਕਦੇ ਸੀਗੇ, ਔਰ ਜਿਹਨੂੰ ਕਿੰਨਾ ਕਚਰ ਸੀਗਾ ਹੈ ਇਹਦੇ ਫਾਹਾ ਤੇ ਨੂੰ ਆਉਣ ਲੱਗਾ ਸੀ ਇਹਨੂੰ, ਹਾਂਜੀ ਜਿਹਨੂੰ ਮਤਲਬ ਨਹੀਂ ਜਸਟ ਇਹਨੂੰ ਮਤਲਬ ਜਿਹਨੂੰ ਡਿਸਰਗਾਰਡ ਕੀਤਾ ਗਿਆ, ਟੋਟਲੀ ਡਿਸਰਗਾਰਡ। ਔਰ ਪਗੜੀ ਜਿਹੜੀ ਆ ਇਹ ਇਕੱਲੇ ਸਿੱਖ ਨਹੀਂ ਪੈਂਦੀ, ਸਾਰੇ ਹਿੰਦੁਸਤਾਨ ਦੀ ਇੱਜ਼ਤ ਮਾਨ ਦਾ ਨਿਸ਼ਾਨੀ ਆ। ਹੈਂ ਆਈ ਥਿੰਕ ਦਿਸ ਮੈਨ ਯੂ ਨੋ, ਇਸ ਆਦਮੀ ਨੂੰ ਕੋਈ ਮਤਲਬ ਦਿਮਾਗ 'ਚ ਕੋਈ ਅਕਲ ਨਹੀਂ, ਚੁੱਪ ਕਰਕੇ ਟੋਪੀਆਂ ਨੂੰ ਲਾ ਕੇ ਰੱਖਤੀ ਹੈਗੀ ਆ। ਅੱਛਾ ਉਸ ਤੋਂ ਬਾਅਦ ਜੋ ਕੁਛ ਵਹਿਦੇ ਕਰਦੇ ਆ ਉਹ ਤੁਹਾਨੂੰ ਪਤਾ ਹੀ ਹੈਗਾ, ਜਿਹਨੂੰ ਜਿਹੜੇ ਵਹਿਦੇ ਨੇ ਪਹਿਲਾਂ ਵੀ ਕੀਤੇ ਹੁਣ ਵੀ ਕੀਤੇ ਆ, ਜਿਹੜੀ ਮੁਲਕ ਦੀ ਸਿਚੁਏਸ਼ਨ ਹੈ ਨਾ ਇਸ ਵੇਲੇ। ਮੈਂ ਸੋਚ ਰਿਹਾ ਕਿ ਬਟਰਿੰਗ, ਤੁਸੀਂ ਬਟਰਿੰਗ ਪੂਰੀ ਜ਼ਿੰਦਗੀ ਪਈ ਹੈ, ਬਟਰਿੰਗ ਕਰਦੇ ਰਹਿਣਾ, ਲੇਕਿਨ ਕੁਛ ਕਰ ਲਓ, ਸੋਚ ਲਓ, ਅਜੇ ਵੀ ਵਕਤ ਹੈਗਾ ਹੈ। ਤੁਸੀਂ ਜੇ ਸੱਚ ਹਰਪ੍ਰੀਤ ਸਿੰਘ ਜੇ ਸੱਚ ਪੁੱਛੇ ਨਾ, ਜੋ ਕੁਛ ਇਹਨਾਂ ਨੇ ਨਾ ਸਾਡੇ ਕਸ਼ਮੀਰ ਦੇ, ਕੱਲ੍ਹ ਇੱਕ ਭਾਈ ਸਾਹਿਬ ਨੇ ਗੱਲ ਕਹੀ ਸੀਗੀ ਸ਼ੇਕਰ ਤੇ ਆ ਕੇ, ਉਹਨੂੰ ਕਹਿਣੀ ਨਹੀਂ ਸੀ ਚਾਹੀਦੀ, ਤੁਸੀਂ ਉਹਦੀ ਜਵਾਬ ਬਹੁਤ ਅੱਛਾ ਦਿੱਤਾ, ਮੈਂ ਐਪਰੀਸ਼ੀਏਟ ਯੂ ਨੋ, ਤੁਸੀਂ ਬਿਲਕੁਲ ਉਹਨੂੰ ਖਾਲੀ ਨਹੀਂ ਜਾਣ ਦਿੱਤਾ, ਉਹਨੂੰ ਜਵਾਬ ਦਿੱਤਾ ਬੜੇ ਅੱਛੇ ਤਰੀਕੇ ਨਾਲ, ਤੁਸੀਂ ਜਵਾਬ ਦਿੱਤਾ ਸ਼ੇਕਰ ਤੇ ਆ ਕੇ। ਉਹਦਾ ਭਾਈ ਸਾਹਿਬ ਆਉਂਦੇ ਨੇ ਕਦੇ ਕਦੇ, ਨਾਈਸ ਗਾਈ ਆ, ਲੇਕਿਨ ਉਹਨੂੰ ਬਾਹਰਲੇ ਮੁਲਕ ਦਾ ਜੰਪਲ ਹੋਣ ਕਰਕੇ ਉਹਦਾ ਐਕਸੈਂਟ ਜਿਹੜਾ ਹੈਗਾ ਅਫਰੀਕਨ ਸਟਾਈਲ ਹੈ, ਉਹਦੀ ਮਤਲਬ ਯੂ ਨੋ ਉਹਨੂੰ ਪਤਾ ਨਹੀਂ ਕਿ ਹਿੰਦੁਸਤਾਨ ਦੀ ਯੂ ਨੋ ਸਿਚੁਏਸ਼ਨ ਕੀ ਆ, ਔਰ ਮੁਲਕ ਦੀ ਟੈਰੀਟਰੀ ਕੀ ਹੁੰਦੀ ਆ, ਸੋਵਰਨਟੀ ਕੀ ਹੁੰਦੀ ਆ, ਇੰਟੈਗ੍ਰਿਟੀ ਕੀ ਹੁੰਦੀ ਆ। ਜਿਹੜਾ ਉਹਨੇ ਕਿਹਾ ਕਿ ਕਸ਼ਮੀਰੀਆਂ ਦੇ ਰਹੇ, ਉਹਦੀ ਬਹੁਤ ਗਲਤੀ ਸੀ ਉਹਦੀ ਗੱਲ ਕਰਨ ਦੀ। ਇਹ ਖੈਰ ਨਹੀਂ ਬੇ, ਪਾਸ ਇਸ ਪਾਸ ਕਈ ਦਫ਼ਾ ਇਨਸਾਨ ਨੂੰ ਪਤਾ ਨਹੀਂ ਹੁੰਦਾ ਹੈਗਾ, ਫੋਰਗੇਟ ਅਬਾਊਟ ਇਟ। ਹਾਂਜੀ, ਦੂਸਰੀ ਗੱਲ ਹੈ ਕਿ ਯੂ ਨੋ ਮੋਦੀ ਸਾਹਿਬ ਯੂ ਨੋ
ਅਸਲ ਚ ਤਾਂ ਨਾ ਯੂ ਨੋ ਕੀ ਕਿਹਾ ਜਾ ਸਕਦਾ ਹੈਗਾ, ਮੈਨੂੰ ਨਾ ਕਈ ਦਫ਼ਾ ਇਸ ਤਰ੍ਹਾਂ ਹੁੰਦਾ, ਹਰਕੇ ਸਿੰਘ ਢੋਗਲ ਸਾਹਿਬ ਨੇ ਵੀ ਬੜੀ ਗੱਲ ਬੜੀ ਅੱਛੀ ਗੱਲ ਕੀਤੀ ਵੀ ਮੇਰਾ ਜੀ ਕਰਦਾ ਵੀ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਇਸ ਢਾਂਚੇ ਨੂੰ ਨਾ ਟੋਟਲੀ ਤੋੜ ਕੇ ਨਵੇਂ ਸਿਰੇ ਨੂੰ ਬਣਾਇਆ ਜਾਵੇ। ਯੂਨੋ ਸਾਡੀਆਂ ਮੁਸੀਬਤਾਂ ਜਿਹੜੀਆਂ ਹੈਗੀਆਂ ਹਰਕੇ ਤੋਂ ਦੇਖਦੇ ਹਾਂ ਨਾ, ਜਿੱਦਾਂ ਉਹ ਯੂਨੋ ਜਿੱਦਾਂ ਇੱਕ ਯੂਨੋ ਜਿਹਨੂੰ ਇੱਕ ਮਤਲਬ ਕੀ ਆਪਾਂ ਪਿਆਜ ਨੀ ਹੁੰਦਾ ਯੂਨੋ, ਉਹ ਪਿਆਜ ਦੀਆਂ ਛਿੱਲਾਂ ਲਾਉਂਦੇ ਆ ਨਾ ਤਾਂ ਉਹ ਛਿੱਲ ਹੀ ਜਾਂਦੀ ਜਿੱਦ ਤੱਕ ਮਰਜ਼ੀ ਚੱਲੋ ਛਿੱਲਾਂ ਹੀ ਤੁਰੀਆਂ ਆਉਣੀਆਂ ਹੈਗੀਆਂ। ਸਾਡੀਆਂ ਪ੍ਰੋਬਲਮਾਂ ਸਾਡੇ ਮੁਲਕ ਦੀਆਂ ਪ੍ਰੋਬਲਮਾਂ ਇਸ਼ੂ ਜਿਹੜੇ ਆ ਨਾ ਇੱਕ ਇੱਕ ਪਾਸੇ ਕਰਕੇ ਹਟੀਆਂ, ਦੂਏ ਮੁੜਕੇ ਦੂਈ ਛਿੱਲ ਫਿਰ ਤੁਰੀ ਸ਼ੁਰੂ ਹੋ ਜਾਂਦੀ ਆ। ਤੇ ਅੱਛਾ ਐਨੀ ਵੇ ਤੁਸੀਂ ਬੜੀ ਅੱਛੀ ਸੇਵਾ ਕਰ ਰਹੇ ਹੋ ਸਕਦਾ ਚੰਗੇ ਇਰਾਦੇ ਦੇ ਨਾਲ ਇੱਕਦਮ ਸਾਡੇ ਦਿਨ ਵੀ ਸਧਰ ਸੁਧਰ ਜਾਣਗੇ ਸਾਡੇ ਮੁਲਕ ਦੇ। ਦੇਖੋ ਅਸੀਂ ਤਾਂ ਇੱਥੇ ਬੈਠੇ ਹਾਂ ਹਰਕੇ, ਤੁਸੀਂ ਵੀ ਅਮਰੀਕਾ 'ਚ ਬੜੇ ਫਸਟ ਕਲਾਸ ਕੰਟਰੀ 'ਚ ਬੈਠੇ ਹੋ, ਫਿਰ ਵੀ ਆਪਾਂ ਜਿੱਥੋਂ ਆਏ ਹਾਂ ਉਹਦੇ ਨਾਲ ਸਾਡੀ ਵਫ਼ਾਦਾਰੀ ਆ। ਹਾਂਜੀ ਅਸੀਂ ਕਿਉਂਕਿ ਛੱਡ ਕੇ ਆਏ ਹਾਂ, ਬਹੁਤ ਅੱਛਾ ਭਾਈਚਾਰਾ ਛੱਡ ਕੇ ਆਏ ਹਾਂ, ਕਿਉਂਕਿ ਜਿਸ ਟਾਈਮ 'ਤੇ ਮੈਂ ਆਇਆ ਨਾ ਉੱਥੇ ਅੱਜ ਦਾ ਅੱਜ ਕੰਜਰਖਾਨਾ ਹੋ ਰਿਹਾ ਨਾ ਯੂਨੋ, ਹਿੰਦੂ ਸਿੱਖ ਮੁਸਲਮਾਨਾਂ ਦਾ ਚੱਕਰ ਪਿਆ, ਇਹ ਸਾਡੇ ਜ਼ਮਾਨੇ 'ਤੇ ਨਹੀਂ ਸੀਗਾ ਯੂਨੋ। ਅਸੀਂ ਇੱਕ ਭਰਾਵਾਂ ਦੀ ਤਰ੍ਹਾਂ ਇੱਕ ਬਹੁਤ ਹੀ ਅੱਛੇ ਪਰਿਵਾਰ ਦੀ ਤਰ੍ਹਾਂ ਛੱਡ ਕੇ ਆਏ ਹਾਂ, ਅਸੀਂ ਉਹਨੂੰ ਮਿਸ ਕਰਦੇ ਹਾਂ, ਅਸੀਂ ਉਹੀ ਮੁੜ ਕੇ ਰਿਸਟੋਰ ਕਰਨਾ ਚਾਹੁੰਦੇ ਹਾਂ। ਓਕੇ ਹਰਕੀ ਸਿੰਘ, ਬਹੁਤ ਮਿਹਰਬਾਨੀ ਸਰ, ਥੈਂਕ ਯੂ। ਬਿਲਕੁਲ ਤੁਸੀਂ ਬਹੁਤ ਹੀ ਵਧੀਆ ਗੱਲ ਕਹੀ ਔਰ ਮੈਂ ਇਸ ਗੱਲ ਤੋਂ ਤੁਹਾਡੇ ਸਹਿਮਤ ਹੈਗਾ। ਅਤੇ ਜਿਵੇਂ ਹੀ ਚੋਣਾਂ ਜਿਹੜੀਆਂ ਨਜ਼ਦੀਕ ਆਉਂਦੀਆਂ, ਸਰਕਾਰਾਂ ਦੀ ਸਰਕਾਰਾਂ ਨੂੰ ਆਪਣੇ ਕਿਸਾਨ ਭਰਾ ਜਿਹੜੇ ਨੇ ਉਹ ਯਾਦ ਆਉਣੇ ਸ਼ੁਰੂ ਹੋ ਜਾਂਦੇ ਹਨ। ਕੇਂਦਰ ਨੇ ਪਿਛਲੇ 4 ਸਾਲ ਤੱਕ ਕਿਸਾਨਾਂ ਦੇ ਉੱਤੇ ਧਿਆਨ ਨਹੀਂ ਦਿੱਤਾ। 2019 ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਹੁਣ ਆਉਣ ਵਾਲੀਆਂ ਉਹਨੂੰ ਵੇਖਦੇ ਹੋਏ ਅਚਾਨਕ ਸਰਕਾਰ ਨੂੰ ਫਸਲਾਂ ਦੀ ਕੀਮਤ ਯਾਨੀ ਕਿ MSP ਜਿਹੜੀ ਆ ਯਾਦ ਆ ਗਈ, ਉਹ ਵਧਾ ਵੀ ਦਿੱਤੀ। ਅਤੇ ਮੌਕਾ ਪ੍ਰਸਤੀ ਦੀ ਜੇਕਰ ਗੱਲ ਕਰੀਏ, ਉਹ ਕਿਸਾਨਾਂ ਦੇ ਨਾਲ ਕੀਤੀ ਗਈ ਹੈ ਕਿ ਮੌਕਾ ਆਇਆ ਹੁਣ ਲੱਭ ਲਓ ਔਰ ਆਪਣੇ ਕਿਸਾਨਾਂ ਭਰਾਵਾਂ ਨੂੰ ਆਪਣੇ ਅੰਦਰ ਝਾਕਣ ਦਿਓ ਤਾਂ ਕਿ ਉਹ BJP ਨੂੰ ਸ਼੍ਰੋਮਣੀ ਅਕਾਲੀ ਦਲ ਦੀ ਹਿਮਾਇਤ ਕਰਨ ਔਰ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ ਯਾਨੀ ਕਿ 2019 ਦੇ ਵਿੱਚ ਸਾਨੂੰ ਫਾਇਦਾ ਹੋਏ, ਇਹ ਸਮਝਾਉਣ ਦੀ ਪੰਜਾਬ ਦੇ ਵਿੱਚ ਵਸਦੇ ਵਸਨੀਕਾਂ ਨੂੰ ਜ਼ਰੂਰਤ ਹੈ। ਜੇਕਰ ਤੁਸੀਂ ਮੇਰੀ ਗੱਲ ਸੁਣ ਪਾ ਰਹੇ ਹੋ ਤਾਂ ਫੋਨ ਕਾਲ ਲਾ ਦਿਓ ਔਰ ਉਹਨਾਂ ਨੂੰ ਸਮਝਾ ਦਿਓ ਕਿ ਆਪਣਾ ਵੋਟ ਜ਼ਰੂਰ ਦੇਣ ਲੇਕਿਨ ਸੋਚ ਸਮਝ ਕੇ ਦੇਣ, ਜੇਕਰ ਇੱਕ ਵਧੀਆ ਭਵਿੱਖ ਉਹ ਪੰਜਾਬ ਦਾ ਚਾਹੁੰਦੇ ਹਨ, ਪੰਜਾਬ ਵਾਕਈ ਮੁੜ ਤੋਂ ਸੋਨੇ ਦੀ ਚਿੜੀ ਹੋ ਜਾਏ। ਲੇਕਿਨ ਉਹਦੇ ਲਈ ਜ਼ਰੂਰੀ ਹੈਗੀ ਹੈ ਆਪਣੇ ਜ਼ਹਿਨ ਔਰ ਆਪਣੇ ਅੰਤਰ ਆਤਮਾ ਦੀ ਆਵਾਜ਼ ਤੋਂ ਜਾ ਕੇ ਵੋਟ ਪਾਉਣਾ। ਫਿਲਹਾਲ ਇੱਕ ਵਕਫੇ ਲਈ ਰੁਕ ਰਹੇ ਹਾਂ, ਵਕਫੇ ਤੋਂ ਬਾਅਦ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਔਰ ਆਪਣੇ ਵਿਚਾਰ ਮੇਰੇ ਨਾਲ ਕਰ ਸਕਦੇ ਹੋ ਸਾਂਝਾ।